ਅੰਮ੍ਰਿਤਸਰ ਪੇਜ ਨਿਊਜ਼ ਤੇ ਸਾਰੇ ਲੋਕਾਂ ਦਾ ਸਵਾਗਤ ਹੈ। ਜੇ ਮੈਂ ਕੁਲਚੇ ਦੀ ਗੱਲ ਕਰਾਂ ਤਾਂ ਜਿਹੜਾ ਕੁਲਚਾ ਹੈ ਉਹ ਪੰਜਾਬੀਆਂ ਦੀ ਜਾਨ ਮੰਨਿਆ ਜਾਂਦਾ ਹੈ ਅਤੇ ਕੁਲਚਾ ਵੈਸੇ ਵੀ ਕੁਲਚੇ ਦਾ ਨਾਮ ਹੀ ਪੰਜਾਬੀਅਤ ਤੋਂ ਹੈ ਅਤੇ ਜਿਹੜੇ ਪੰਜਾਬੀ ਆ ਉਹ ਬਹੁਤ ਜ਼ਿਆਦਾ ਕੁਲਚਾ ਜਿਹੜਾ ਪ੍ਰੈਫਰ ਕਰਦੇ ਆ ਪਸੰਦ ਕਰਦੇ ਆ। ਅੱਜ ਅੰਮ੍ਰਿਤਸਰ ਪੇਜ ਨਿਊਜ਼ ਦੀ ਟੀਮ ਆ ਪਹੁੰਚੀ ਹੈ ਕੁਲਚਾ ਕਿੰਗ। ਪਹਿਲਾਂ ਵੀ ਇਹਦੀ ਆਪਾਂ ਵੀਡੀਓ ਪਾਈ ਸੀ ਅਤੇ ਬਹੁਤ ਜ਼ਿਆਦਾ ਲੋਕਾਂ ਦੇ ਸਵਾਲ ਸਾਨੂੰ ਆ ਰਹੇ ਸੀ ਕਿ ਆਖਿਰ ਆਟੇ ਵਾਲਾ ਕੁਲਚਾ ਕੀ ਹੈ ਅਤੇ ਕੀ ਉਹਦਾ ਟੇਸਟ ਸੇਮ ਹੁੰਦਾ ਹੈ ਮੈਦੇ ਵਾਲੇ ਕੁਲਚੇ ਨਾਲੋਂ। ਅਤੇ ਅੱਜ ਆਪਾਂ ਇੱਥੇ ਗੱਲ ਕਰਾਂਗੇ, ਕਸਟਮਰਸ ਦੇ ਵੀ ਰਿਵਿਊ ਲਵਾਂਗੇ ਅਤੇ ਵੇਖਦੇ ਹਾਂ ਕਿ ਕਿੱਦਾਂ ਕਿੱਦਾਂ ਦੇ ਕੁਲਚੇ ਇਹਨਾਂ ਦੇ ਕੋਲ ਨੇ, ਕੀ ਕੀ ਵਰਾਇਟੀ ਕੁਲਚੇ ਦੀ ਹੈ। ਅਤੇ ਜੇ ਮੈਂ ਗੱਲ ਕਰਾਂ ਹੋਮ ਡਿਲੀਵਰੀ ਦੀ, ਉਹ ਵੀ ਕਾਫੀ ਜ਼ਿਆਦਾ ਕਸਟਮਰਸ ਜਿਹੜੇ ਨੇ ਉਹ ਪ੍ਰੈਫਰ ਕਰਦੇ ਨੇ। ਅਤੇ ਆਪਾਂ ਵੇਖਦੇ ਹਾਂ ਕਿ ਰੇਂਜ ਹੈ ਇੱਥੇ ਕੁਲਚਿਆਂ ਦੀ। ਇੱਥੇ ਮੈਂ ਵਿਖਾਉਣਾ ਚਾਹਾਂਗੀ ਆਲੂ ਵਾਲਾ ਕੁਲਚਾ, ਆਟੇ ਵਾਲਾ ਕੁਲਚਾ, ਮਤਲਬ ਹਰ ਜੋ ਵੀ ਵਰਾਇਟੀ ਹੁੰਦੀ ਹੈ ਕੁਲਚੇ ਦੀ, ਗੋਭੀ ਵਾਲਾ, ਪਨੀਰ ਵਾਲਾ, ਮਿਕਸ ਕੁਲਚਾ, ਮਤਲਬ ਉਹ ਤੁਹਾਨੂੰ ਦੋਨੋਂ ਫੋਰਮ 'ਚ ਮਿਲ ਜਾਣਗੇ। ਜੇ ਤੁਸੀਂ ਆਟੇ ਵਾਲਾ ਖਾਣਾ ਚਾਹੁੰਦੇ ਹੋ ਉਹ ਵੀ ਮਿਲ ਜਾਏਗਾ, ਅਤੇ ਜੇ ਤੁਸੀਂ ਮੈਦੇ ਵਾਲਾ ਖਾਣਾ ਚਾਹੁੰਦੇ ਹੋ ਵੀ। ਅਤੇ ਇੱਕ ਇੱਥੇ ਬਹੁਤ ਵਧੀਆ ਔਫਰ ਲਿਖੀ ਹੋਈ ਹੈ, ਫ੍ਰੀ ਹੋਮ ਡਿਲੀਵਰੀ, ਮਿਨੀਮਮ ਔਰਡਰ 6 ਪੀਸਿਸ। ਜੇ ਤੁਸੀਂ 6 ਪੀਸ ਮੰਗਾਉਂਦੇ ਹੋ ਤਾਂ ਫ੍ਰੀ ਹੋਮ ਡਿਲੀਵਰੀ ਇੱਥੇ ਦਿੱਤੀ ਜਾਏਗੀ ਤੁਹਾਨੂੰ। ਹੋਰ ਵੀ ਬਹੁਤ ਜ਼ਿਆਦਾ ਬ੍ਰਾਂਚਿਸ ਸੀ ਇਹਦੀਆਂ ਕੁਲਚਾ ਕਿੰਗ ਦੀਆਂ, ਵੈਸੇ ਤਾਂ ਨਾਮ ਮੈਨੂੰ ਐਕਸਪਲੇਨ ਕਰਨ ਦੀ ਜ਼ਰੂਰਤ ਨਹੀਂ ਹੈ ਕਿਉਂਕਿ ਆਲਰੇਡੀ ਕਾਫੀ ਜ਼ਿਆਦਾ ਫੇਮਸ ਹੈ। ਜਿਹੜੀ ਇਹ ਬਾਕੀ ਬ੍ਰਾਂਚਿਸ ਸੀ ਉਹ ਹੈਗੀਆਂ ਸੀ ਰਣਜੀਤ ਐਵੇਨਿਊ ਦੇ ਵਿੱਚ, ਪਠਾਨਕੋਟ ਦੇ ਵਿੱਚ, ਅਤੇ ਨਾਲ ਹੀ ਨਾਲ ਹਕੀਮਾ ਗੇਟ ਅੰਮ੍ਰਿਤਸਰ ਦੇ ਵਿੱਚ ਵੀ ਇਹਦੀ ਇੱਕ ਬ੍ਰਾਂਚ ਸੀ। ਅਤੇ ਇਹ ਫੋਰਥ ਬ੍ਰਾਂਚ ਖੁੱਲ੍ਹ ਚੁੱਕੀ ਹੈ ਨਿਊ ਅੰਮ੍ਰਿਤਸਰ ਦੇ ਵਿੱਚ, ਫੂਲਡ ਮਾਈਲਸ ਦੇ ਅੰਦਰ। ਅਤੇ ਜਿਹੜੇ ਲੋਕ ਇੱਥੇ ਰਹਿੰਦੇ ਨੇ, ਲਾਗੇ ਰਹਿੰਦੇ ਨੇ, ਉਹਨਾਂ ਨੂੰ ਦੂਰ ਜਾਣ ਦੀ ਬਿਲਕੁਲ ਜ਼ਰੂਰਤ ਨਹੀਂ ਹੈ। ਇੱਥੇ ਤੁਸੀਂ ਔਡਰ ਕਰ ਸਕਦੇ ਹੋ ਅਤੇ ਇੱਥੇ ਹੀ ਆਪਣਾ ਜਿਹੜਾ ਕੁਲਚਾ ਹੈ ਉਹ ਤੁਸੀਂ ਮੰਗਾ ਸਕਦੇ ਹੋ। ਅਤੇ ਜੇ ਮੈਂ ਬਟਰ ਦੀ ਗੱਲ ਕਰਾਂ, ਬਟਰ ਤਾਂ ਵੈਸੇ ਹੀ ਪੰਜਾਬੀ ਜਿਹੜੇ ਉਹ ਕਾਫੀ ਜ਼ਿਆਦਾ ਪ੍ਰੈਫਰ ਕਰਦੇ ਨੇ, ਅਮੂਲ ਦੇ ਬਟਰ ਦੀ ਇੱਥੇ ਵਰਤੋਂ ਕੀਤੀ ਜਾ ਰਹੀ ਹੈ। ਅਤੇ ਵੇਖਦੇ ਹਾਂ ਕਿ ਕੁਲਚਾ ਕਿਵੇਂ ਬਣਦਾ ਹੈ ਅਤੇ ਲੋਕਾਂ ਨੂੰ ਕਿੱਦਾਂ ਦਾ ਟੇਸਟ ਲੱਗਦਾ ਇਸ ਕੁਲਚੇ ਦਾ। ਹੁਣ ਆਪਾਂ ਇੱਥੋਂ ਦੇ ਕੁਝ ਕਸਟਮਰਸ ਨਾਲ ਗੱਲ ਕਰਾਂਗੇ ਅਤੇ ਉਹਨਾਂ ਨੂੰ ਪੁੱਛਦੇ ਆ ਕਿ ਇੱਥੋਂ ਦਾ ਕੁਲਚਾ ਕਿੱਦਾਂ ਦਾ ਲੱਗਾ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਸ਼ਿਵਮ ਹੈ। ਕਿੱਦਾਂ ਦਾ ਲੱਗਾ ਇੱਥੋਂ ਦਾ ਕੁਲਚਾ? ਬਹੁਤ ਵਧੀਆ, ਟੇਸਟ ਕਾਫੀ ਅੱਛਾ ਹੈ ਔਰ ਮਤਲਬ ਓਵਰਆਲ ਕਾਫੀ ਅੱਛਾ ਹੈਗਾ। ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਇੱਥੇ? ਨਹੀਂ, ਆਈ ਥਿੰਕ 3-4 ਵਾਰੀ ਹੋ ਗਿਆ। ਮਤਲਬ ਵਧੀਆ ਲੱਗਾ ਟੇਸਟ? ਬਾਕੀਆਂ ਨਾਲੋਂ ਕੀ ਡਿਫਰੈਂਟ ਲੱਗਾ? ਕਾਫੀ ਅੱਛਾ ਹੈ, ਮਤਲਬ ਯੂਨੀਕ ਹੈ, ਖਾਣ 'ਚ ਸੌਫਟ ਹੈ, ਕੁਲਚੇ ਦੇ ਵਿੱਚ ਕਰੰਚੀ ਹੈ, ਸਭ ਵਧੀਆ ਹੈਗਾ ਕੁਲਚਾ। ਬਾਕੀਆਂ ਨੂੰ ਕੀ ਸੁਜੈਸ਼ਨ ਦੋਗੇ? ਕਿ ਵਿਜ਼ਿਟ ਕਰੋ ਇੱਕ ਵਾਰੀ। ਹੁਣ ਆਪਾਂ ਕੁਝ ਹੋਰ ਲੋਕਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਇੰਦਰਪ੍ਰੀਤ ਸਿੰਘ। ਹੁਣੇ ਤੁਸੀਂ ਕੁਲਚਾ ਖਾਧਾ, ਕਿੱਦਾਂ ਦਾ ਲੱਗਾ? ਬੈਸਟ ਕੁਲਚਾ ਇਨ ਟਾਊਨ, ਮਤਲਬ ਬਹੁਤ ਵਧੀਆ ਲੱਗਾ। ਬਹੁਤ ਟੇਸਟੀ ਕੁਲਚਾ ਜੀ। ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਹੈ? ਜੀ, ਫਸਟ ਟਾਈਮ ਵਿਜ਼ਿਟ ਕੀਤਾ ਤੇ ਫਸਟ ਟਾਈਮ ਮੈਨੂੰ ਇੰਨਾ ਟੇਸਟੀ ਲੱਗਿਆ, ਲਾਈਫ 'ਚ ਪਹਿਲਾ ਬੈਸਟ ਕੁਲਚਾ। ਮਤਲਬ ਤੁਸੀਂ ਅੱਗੇ ਜ਼ਰੂਰ ਵਿਜ਼ਿਟ ਕਰੋਗੇ? ਜੀ ਜ਼ਰੂਰ ਜ਼ਰੂਰ, ਲੋਕਾਂ ਨੂੰ ਵੀ ਸੁਜੈਸ਼ਨ। ਜੀ ਜੀ, ਫੈਮਿਲੀ ਨੂੰ ਵੀ ਲੈ ਕੇ ਆਇਆ ਕਰਾਂਗੇ ਜੀ। ਤੇ ਅੱਜ ਕੱਲ੍ਹ ਜੇ ਮੈਂ ਗੱਲ ਕਰਾਂ, ਲੋਕੀ ਮੈਦੇ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ, ਇੱਥੇ ਆਟੇ ਵਾਲਾ ਕੁਲਚਾ ਵੀ ਮਿਲਦਾ ਹੈ, ਤੁਸੀਂ ਉਹ ਟੇਸਟ ਕੀਤਾ? ਬਿਲਕੁਲ ਬਿਲਕੁਲ, ਇਹ ਬੈਸਟ ਆਪਸ਼ਨ ਹੈ ਜੀ। ਹੈਲਥ ਵਾਈਜ਼ ਵੀ ਜੇ ਆਪਾਂ ਲੈ ਕੇ ਜੇ ਲੋਕਾਂ ਨੂੰ ਸ਼ੂਗਰ ਬੀਪੀ ਦੀ ਪ੍ਰੋਬਲਮ ਹੈਗੀ ਹੈ ਅਤੇ ਮੋਸਟਲੀ ਮੈਦੇ ਨਾਲ ਚੀਜ਼ ਮਤਲਬ ਹੈ ਨਾ, ਹੈਲਥ ਖਰਾਬ ਹੋ ਜਾਂਦੀ ਹੈ। ਅਤੇ ਆਟਾ ਕਿੰਨੇ ਸਟਾਰਸ ਦੇਣਾ ਚਾਹੋਗੇ? 5 ਸਟਾਰ। ਥੈਂਕ ਯੂ ਸਰ। ਵੈਲਕਮ ਜੀ। ਸਰ, ਤੁਹਾਡਾ ਕੀ ਨਾਮ ਹੈ? ਵਿਕਾਸ ਸ਼ਰਮਾ। ਇੱਥੇ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ? ਨਹੀਂ, ਕਾਫੀ ਪੁਰਾਣੇ ਆ ਰਹੇ ਆਪਾਂ ਤਾਂ ਇੱਥੋਂ ਦੇ। ਮਤਲਬ ਸ਼ੁਰੂ ਤੋਂ ਇੱਥੇ ਆ ਰਹੇ ਹੋ ਕਿ ਪਹਿਲੇ ਕਿਤੇ ਹੋਰ ਜਾਂਦੇ ਸੀ? ਪਹਿਲਾਂ ਇਹਨਾਂ ਦੀ ਪੁਰਾਣੀ ਬ੍ਰਾਂਚ ਜਿਹੜੀ ਹੈਗੀ ਨਾ, ਉੱਥੇ ਭਗਤਾਂ ਵਾਲੇ, ਉੱਥੇ ਜਾਂਦੇ ਸੀ ਪਹਿਲਾਂ ਉਹਦਾ। ਅਤੇ ਕਿੱਦਾਂ ਦਾ ਲੱਗਦਾ ਕੁਲਚਾ? ਕੁਲਚਾ ਬਹੁਤ ਔਸਮ, ਬਹੁਤ ਜ਼ਿਆਦਾ ਵਧੀਆ ਕੁਲਚਾ। ਕੁਲਚਾ ਤਾਂ ਬੜਾ ਹੀ ਮਤਲਬ ਆਪਾਂ ਹਰ ਸੰਡੇ ਇੱਥੇ ਆਉਣਾ ਹੀ ਆਉਣਾ। ਮਤਲਬ ਸੰਡੇ ਦੇ ਪੱਕੇ ਕਸਟਮਰ ਇੱਥੋਂ ਦੇ? ਇਹ ਤਾਂ ਆਪਣੇ ਹੁਣ ਘਰ ਲੱਗੇ ਆ ਗਏ ਨਾ, ਐਕਚੁਅਲੀ ਥੋੜ੍ਹਾ ਹੋਰ ਜ਼ਿਆਦਾ ਈਜ਼ੀ ਹੋ ਗਿਆ। ਬਿਲਕੁਲ, ਨਵੀਂ ਬ੍ਰਾਂਚ ਖੁੱਲ੍ਹੀ ਹੈ ਫੂਡ ਮਾਈਲਸ ਦੇ ਵਿੱਚ ਅਤੇ ਹੋਰ ਈਜ਼ੀ ਹੋ ਗਿਆ, ਜਿਹੜੇ ਲਾਗੇ ਰਹਿਣ ਵਾਲੇ ਸੀ ਪਹਿਲੇ ਦੂਰ ਜਾਣਾ ਪੈਂਦਾ ਸੀ। ਅਤੇ ਇੱਕ ਆਟੇ ਵਾਲਾ ਕੁਲਚਾ ਇੱਥੋਂ ਦਾ ਬਹੁਤ ਜ਼ਿਆਦਾ ਫੇਮਸ ਹੈ, ਬਹੁਤ ਜ਼ਿਆਦਾ ਸਪੈਸ਼ਲ ਕਿਹਾ ਜਾਂਦਾ ਕਿ ਆਟੇ ਵਾਲਾ ਜਿਹੜਾ ਕੁਲਚਾ ਉਹ ਬਹੁਤ ਜ਼ਿਆਦਾ ਵਧੀਆ, ਉਹਦੇ ਬਾਰੇ ਕੀ ਰਿਵਿਊ ਹੈ? ਅਰੇ ਬਹੁਤ ਔਸਮ ਹੈ ਐਕਚੁਅਲੀ। ਲੋਕੀ ਨਾ ਮੈਦਾ ਖਾ ਖਾ ਕੇ ਵੈਸੇ ਹੀ ਉਦਾਂ ਬੋਰ ਹੋ ਚੁੱਕੇ ਆ ਕੁਲਚੇ ਦੇ ਨਾਲ, ਇੱਕ ਅਲੱਗ ਟੇਸਟ ਘਰ ਵਾਲਾ ਟੇਸਟ ਆ ਗਿਆ ਆਟੇ ਦਾ ਖਾ ਕੇ ਵੈਸੇ ਉਸ ਚੀਜ਼ ਦੇ ਵਿੱਚ, ਅਤੇ ਬਹੁਤ ਵਧੀਆ ਵੈਸੇ। ਟੇਸਟ ਕਰਨਾ ਚਾਹੀਦਾ, ਹਰ ਕਿਸੇ ਨੂੰ ਟੇਸਟ ਕਰਨਾ ਚਾਹੀਦਾ ਹੈ। ਅਤੇ ਆਟੇ ਵਾਲੇ ਤਾਂ ਮੈਂ ਕਹਿੰਦਾ ਕਿ ਐਂਡ ਟੇਸਟ ਆਫ ਆਟਾ ਕੁਲਚਾ ਇਜ਼ ਸੇਮ ਐਜ਼ ਆਫ ਮੈਦਾ ਕੁਲਚਾ, ਮਤਲਬ ਬਹੁਤ ਟੇਸਟੀ ਕੁਲਚਾ ਇਹਨਾਂ ਦਾ। ਮਤਲਬ ਕਾਫੀ ਲੋਕਾਂ ਦੀ ਸ਼ਿਕਾਇਤ ਰਹਿੰਦੀ ਹੈ ਕਿ ਜਿਹੜੇ ਆਟੇ ਵਾਲਾ ਕੁਲਚਾ ਉਹ ਥੋੜਾ ਰੋਟੀ ਟਾਈਪਸ ਲੱਗਦਾ, ਕੁਲਚੇ ਟਾਈਪਸ ਨਹੀਂ ਲੱਗਦਾ। ਮਤਲਬ ਪ੍ਰੋਪਰ ਕੁਲਚੇ ਵਾਲਾ ਟੇਸਟ ਆਟੇ ਦੇ ਕੁਲਚੇ 'ਚ ਵੀ ਆਉਂਦਾ? ਅਰੇ ਪ੍ਰੋਪਰ ਸੇਮ ਸੇਮ, ਜੋ ਸੇਮ ਕੁਲਚਾ ਮੈਦੇ ਵਾਲਾ ਨਾ, ਸੇਮ ਐਜ਼ ਇਟ ਇਜ਼ ਹੀ ਆਟੇ ਵਾਲਾ ਹੀ ਹੈ। ਬਟ ਇਹ ਕਿ ਹੈਲਥ ਕੌਂਸ਼ੀਅਸ ਜਿਹੜੇ ਬੰਦੇ ਹੈਗੇ ਆ ਉਹਨਾਂ ਲਈ ਆਟੇ ਵਾਲਾ ਸਭ ਤੋਂ ਜ਼ਿਆਦਾ ਪ੍ਰੈਫਰ ਕਰਾਂਗੇ ਆਪਾਂ ਨਾ। ਪੰਜਾਬੀ ਜਿਹੜੇ ਉਹ ਕੁਲਚਿਆਂ ਤੋਂ ਬਿਨਾਂ ਵੈਸੇ ਵੀ ਨਹੀਂ ਰਹਿ ਸਕਦੇ, ਅਤੇ ਹੈਲਥ ਨੂੰ ਧਿਆਨ ਵਿੱਚ ਰੱਖਦੇ ਹੋਏ ਨਾਲ ਨਾਲ ਕੁਲਚਾ ਵੀ ਖਾ ਸਕਦੇ ਅਤੇ ਬਿਲਕੁਲ ਆਪਣੀ ਹੈਲਥ ਦਾ ਵੀ ਧਿਆਨ ਰੱਖ ਸਕਦੇ। ਕਿੰਨੇ ਸਟਾਰ ਦੇਣਾ ਚਾਹੋਗੇ? Out of 5. ਹੁਣ ਇੱਥੇ ਇੱਕ ਫੈਮਿਲੀ ਬੈਠੀ ਹੋਈ ਹੈ ਜਿਨ੍ਹਾਂ ਨਾਲ ਆਪਾਂ ਇੱਥੇ ਗੱਲ
10 out of 100. Oh my God, ਇੱਥੇ ਤੇ ਰੇਟਿੰਗ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵੱਧ ਗਈ ਹੈ। ਅਤੇ ਇੱਥੇ ਮੈਂ ਮੈਮ ਨਾਲ ਵੀ ਗੱਲ ਕਰਨਾ ਚਾਹਾਂਗੀ। ਹਾਂਜੀ, ਤੁਹਾਡਾ ਕੀ ਨਾਮ ਹੈ? ਗਰੀਮਾ। ਕਿੱਦਾਂ ਤਾਂ ਲੱਗਾ ਕੁਲਚਾ? ਕੁਲਚਾ ਬਹੁਤ ਅਸਮ ਹੈ। ਕਿਹੜਾ ਕੁਲਚਾ ਆਰਡਰ ਕੀਤਾ ਸੀ? ਫਿਲਹਾਲ ਤਾਂ ਆਲੂ ਵਾਲਾ ਹੀ ਕੀਤਾ ਸੀ। ਆਲਰੇਡੀ ਅਸੀਂ ਇਹਨਾਂ ਕੋਲ ਪਹਿਲੇ ਵੀ ਖਾਣ ਜਾਂਦੇ ਰਹੇ ਹਾਂ ਔਰੰਗਜੀਤ ਐਵਨਿਊ, ਪਰ ਹੁਣ ਜਦੋਂ ਦੀ ਇੱਥੇ ਖੁੱਲ੍ਹੀ ਹੈ ਸੰਡੇ, ਅਸੀਂ ਹੁਣ ਇੱਥੇ ਹੀ ਆਉਂਦੇ ਹਾਂ। ਮਤਲਬ ਕਾਫੀ ਵਧੀਆ ਐਡਵਾਂਟੇਜ ਮਿਲ ਗਿਆ ਲਾਗੇ ਖੁੱਲ੍ਹਣ ਦਾ। ਹਾਂ, ਲਾਗੇ ਖੁੱਲ੍ਹਣ ਦਾ ਐਡਵਾਂਟੇਜ ਮਿਲ ਗਿਆ। ਨਾਲ ਇਹ ਹੈਗਾ ਵੈ ਫ੍ਰੀ ਹੋਮ ਡਿਲੀਵਰੀ ਦੇ ਰਹੇ ਨੇ ਕਿ ਹੁਣ ਜਦੋਂ ਮਰਜ਼ੀ ਖਾ ਸਕਦੇ ਹੋ, ਜ਼ਰੂਰੀ ਨਹੀਂ ਸੰਡੇ ਦੀ ਵੇਟ ਕਰਨੀ ਪੈਂਦੀ ਹੈ। ਮਤਲਬ ਬਹੁਤ ਹੀ ਵਧੀਆ ਗੱਲ ਹੈ। ਇੱਕ ਜਿਹੜਾ ਨਵਾਂ ਪਰਕ ਆਇਆ ਫ੍ਰੀ ਹੋਮ ਡਿਲੀਵਰੀ ਦਾ, ਉਹ ਵੀ ਕਾਫੀ ਜ਼ਿਆਦਾ ਲੋਕਾਂ ਨੂੰ ਵਧੀਆ ਲੱਗ ਰਿਹਾ, ਕਿਉਂਕਿ ਜਿਹੜੇ 6 ਕੁਲਚੇ ਨੇ ਉਹ ਤੁਹਾਨੂੰ ਫ੍ਰੀ ਹੋਮ ਡਿਲੀਵਰੀ ਦੇ ਵਿੱਚ ਮਿਲ ਜਾਣਗੇ ਅਤੇ ਤੁਹਾਨੂੰ ਇੱਥੇ ਵੀ ਆਉਣ ਦੀ ਜ਼ਰੂਰਤ ਨਹੀਂ। ਵੈਸੇ ਵੀ ਠੰਡ ਦੇ ਦਿਨ ਨੇ ਅਤੇ ਉਹਨਾਂ ਅੱਜ ਕੱਲ੍ਹ ਸਾਰਿਆਂ ਨੂੰ ਹੁੰਦਾ ਕਿ ਘਰ ਬੈਠੇ ਬੈਠੇ ਜੇ ਕੁਲਚਾ ਮਿਲ ਜਾਏ, ਨਹੀਂ ਤਾਂ ਸੰਡੇ ਦੀ ਵੇਟ ਕਰਨੀ ਪੈਂਦੀ ਸੀ। ਹੁਣ ਹੈਗਾ ਵੈ ਵੀਕਲੀ ਜਦੋਂ ਮਰਜ਼ੀ ਖਾ ਸਕਦੇ ਹੋ। ਹੁਣ ਨੈਕਸਟ ਵੀਕ ਤੋਂ ਛੁੱਟੀਆਂ ਪੈ ਜਾਣੀਆਂ, ਬੱਚਿਆਂ ਨੂੰ ਇਹੀ ਹੋਗਾ ਵੈ ਕੁਲਚਾ ਖਾਣਾ, ਕੁਲਚਾ ਖਾਣਾ, ਕੁਲਚਾ ਖਾਣਾ। ਵਧੀਆ ਗੱਲ ਹੈ ਕਿ ਹੋਮ ਡਿਲੀਵਰੀ। ਹੁਣ ਛੋਟੇ ਨਾਲ ਵੀ ਗੱਲ ਕਰਨਾ ਚਾਹਾਂਗੇ। ਤੁਹਾਡਾ ਕੀ ਨਾਮ ਹੈ? ਤਨੁਸ਼। ਕੈਸਾ ਲਗਾ ਕੁਲਚਾ? ਔਸਮ। ਔਸਮ ਲਗਾ? ਸਭ ਕੋ ਔਸਮ ਲਗਾ ਕੁਲਚਾ ਯਾ ਕਾ। ਕਿਤਨੇ ਸਟਾਰਸ ਦੇਣਾ ਚਾਹੋਗੇ? 90। ਕੁਲਚਾ ਬਹੁਤ ਹੀ ਯੰਮੀ ਹੈਗਾ। ਹਮ ਆਪਣੀ ਫੈਮਿਲੀ ਕੇ ਸਾਥ ਆਤੇ ਰਹਿਤੇ ਹੈ ਯਹਾਂ ਪੇ। ਪਹਿਲੇ ਇਨਕੇ ਰਣਜੀਤ ਐਵਨਿਊ ਵਾਲੀ ਬ੍ਰਾਂਚ ਜਾਤੇ ਥੇ, ਪਰ ਅਭੀ ਹਮਾਰੇ ਨੀਅਰ ਬਾਏ ਖੁੱਲ ਗਿਆ ਹੈ ਇਨਕਾ ਕੁਲਚਾ, ਤੋ ਹਮ ਯਹੀਂ ਪਰ ਆਤੇ ਹੈ, ਵਿਜ਼ਿਟ ਕਰਤੇ ਹੈ। ਔਰ ਬਹੁਤ ਹੀ ਅੱਛਾ ਕੁਲਚਾ ਹੈ ਇਨਕਾ। ਇੱਕ ਇਨਕਾ ਆਜ ਤੋ ਮੈਨੇ ਖੈਰ ਅਭੀ ਇਨਕਾ ਆਲੂ ਵਾਲਾ ਕੁਲਚਾ ਟਰਾਈ ਕੀਆ ਹੈ। ਇੱਕ ਇਨਕਾ ਨਾ 4 ਮਿਕਸ ਹੈਗਾ, ਬੜਾ ਹੀ ਟੇਸਟੀ ਕੁਲਚਾ ਹੈਗਾ। ਔਰ ਮੇਰਾ ਬੇਟਾ ਵੀ ਬਹੁਤ ਇੰਜੋਏ ਕਰਤਾ, ਆਪਣੀ ਫਰੈਂਡਸ ਕੇ ਸਾਥ ਆਤਾ ਹੈ ਯਹਾਂ ਪੇ। ਬਹੁਤ ਹਮਕੋ ਅੱਛਾ ਲਗਾ ਕਿ ਹਮਾਰੇ ਨੀਅਰ ਬਾਏ ਇੱਕ ਤੋ ਯੇ ਖੁੱਲ ਗਿਆ ਹੈ। ਔਰ ਮੈਂ ਆਜ ਆਪਕੇ ਤੋ ਖਾਸ ਇਹ ਬੋਲੂੰਗੀ ਕਿ ਅੰਮ੍ਰਿਤਸਰ ਪੇਜ ਸੇ ਹਮਕੋ ਨਏ ਨਏ ਵਿਊਅਰਸ ਪਤਾ ਚਲਤੇ ਹੈ ਕਿਆ ਚੀਜ਼ ਓਪਨ ਹੋ ਰਹੀ ਹੈਗੀ। ਕੱਲ੍ਹ ਆਪਕਾ ਮੈਨੇ ਦੇਖਾ ਥਾ ਇੱਕ ਚਾਏ ਸੁੱਟਾ। ਮੈਨੇ ਅਭੀ ਨੈਕਸਟ ਵੀਕ ਜਾਣਾ ਹੈਗਾ ਵਹਾਂ ਪੇ, ਯਾ ਆਜ ਹੀ ਮੈਂ ਵਿਜ਼ਿਟ ਕਰੂੰਗੀ। ਤੋ ਬਹੁਤ ਹੀ ਅੱਛਾ ਲਗਾ ਮੁਝੇ। ਥੈਂਕ ਯੂ ਸੋ ਮਚ ਮੈਮ। ਅਤੇ ਇੱਕ ਹੋਰ ਗੱਲ ਮੈਂ ਇੱਥੇ ਤੁਹਾਨੂੰ ਪੁੱਛਣਾ ਚਾਹਾਂਗੀ ਕਿ ਜਿਹੜਾ ਆਟੇ ਵਾਲਾ ਕੁਲਚਾ ਇੱਥੇ ਤਾਂ ਬਹੁਤ ਜ਼ਿਆਦਾ ਸਪੈਸ਼ਲ ਮੰਨਿਆ ਜਾਂਦਾ, ਕੀ ਤੁਸੀਂ ਉਹ ਟਰਾਈ ਕੀਤਾ? ਨਹੀਂ ਮੈਮ, ਅਭੀ ਮੈਨੇ ਟਰਾਈ ਨਹੀਂ ਕੀਆ ਹੈਗਾ। ਨੈਕਸਟ ਟਾਈਮ ਮੈਂ ਜ਼ਰੂਰ ਉਹ ਟਰਾਈ ਕਰਕੇ ਆਪਕੋ ਪਤਾਏਂਗੀ। ਸ਼ੋਰ, ਨੈਕਸਟ ਟਾਈਮ ਵੀ ਤੁਹਾਡਾ ਰਿਵਿਊ ਜ਼ਰੂਰ ਲਵਾਂਗੇ, ਤੁਹਾਡਾ ਰਿਵਿਊ ਪੈਂਡਿੰਗ ਹੈ। ਹੁਣ ਇੱਥੇ ਮੈਂ ਤੁਹਾਡੇ ਬੇਟੇ ਨਾਲ ਵੀ ਗੱਲ ਕਰਨਾ ਚਾਹਾਂਗੀ। ਤੁਹਾਡਾ ਕੀ ਨਾਮ ਹੈ? ਮਨਨਦੀਪ ਸਿੰਘ। ਕਿੱਦਾਂ ਦਾ ਲੱਗਾ ਕੁਲਚਾ? ਵਧੀਆ ਲੱਗਾ, ਬਹੁਤ ਵਧੀਆ ਕੁਲਚਾ ਹੈਗਾ ਸੀ। ਅਤੇ ਜੇ ਮੈਂ ਯੂਥ ਦੀ ਗੱਲ ਕਰਾਂ, ਉਹਨਾਂ ਕੋਲ ਬਹੁਤ ਜ਼ਿਆਦਾ ਆਪਸ਼ਨਸ ਹੁੰਦੀਆਂ ਨੇ, ਕਿਉਂਕਿ ਜਿਹੜੀ ਘਰ ਫੈਮਿਲੀ ਹੈ ਉਹਨੂੰ ਤਾਂ ਲਿਜਾਣਾ ਕਾਫੀ ਮੁਸ਼ਕਿਲ ਰਹਿੰਦਾ ਹੈ। ਜੇ ਆਪਾਂ ਲੋਕ ਆਪਣੀ ਗੱਲ ਕਰੀਏ ਤਾਂ ਆਪਾਂ ਟਰਾਈ ਕਰਦੇ ਰਹਿੰਦੇ ਹਾਂ ਨਵੀਂ ਚੀਜ਼, ਇੱਥੇ ਨਵਾਂ ਕੀ ਲੱਗਾ? ਨਵਾਂ ਬਸ ਪਨੀਰ ਵਾਲਾ ਕੁਲਚਾ ਵਧੀਆ ਹੈਗਾ ਇਹਨਾਂ ਦਾ, ਹੋਰ ਵੀ ਬੜੇ ਸਹੀ ਵਧੀਆ ਵਧੀਆ ਕੁਲਚਾ ਹੈਗਾ ਇਹਨਾਂ ਕੋਲ। ਮਤਲਬ ਬਹੁਤ ਵਧੀਆ ਲੱਗਾ ਤੁਹਾਨੂੰ ਕੁਲਚਾ, ਕਿੰਨੇ ਸਟਾਰਸ ਦੇਣਾ ਚਾਹੋਗੇ? 100 ਸਰ। ਹੁਣ ਇੱਥੇ ਸਾਡੇ ਨਾਲ ਸਰ ਜੁੜੇ ਨੇ ਜਿਨ੍ਹਾਂ ਨਾਲ ਮੈਂ ਗੱਲ ਕਰਨਾ ਚਾਹਾਂਗੀ। ਹਾਂਜੀ, ਤੁਹਾਡਾ ਕੀ ਨਾਮ ਹੈ? ਮੇਰਾ ਸ਼ਾਮ ਸੁੰਦਰ ਜੀ। ਅਤੇ ਕਿੱਦਾਂ ਦਾ ਲੱਗਾ ਕੁਲਚਾ? ਕੁਲਚਾ ਬਹੁਤ ਬੜੀਆ। ਐਕਚੁਲੀ ਅਸੀਂ ਤਾਂ ਹੋਮ ਆਰਡਰ ਕਰਵਾ ਦਈਦਾ ਆ ਜਾਂਦਾ, ਬਟ ਸੰਡੇ ਨੂੰ ਹੁੰਦਾ ਫੈਮਲੀ ਦੇ ਨਾਲ ਆ ਜਾਈਦਾ। ਇੱਕ ਤਾਂ ਓਪਨ ਜਗ੍ਹਾ, ਉਹਦੇ ਨਾਲ ਨਾਲ ਧੁੱਪ ਵਗੈਰਾ ਵੀ ਮਿਲ ਜਾਂਦੀ ਹੈ, ਪਲੱਸ ਬੱਚਿਆਂ ਦੀ ਵੀ ਆਰਟਿੰਗ ਹੋ ਜਾਂਦੀ ਹੈ। ਬਟ ਨਿਊ ਅੰਮ੍ਰਿਤਸਰ ਦੇ ਕੋਲ ਹੋਣ ਕਾਰਨ ਸਾਨੂੰ ਥੋੜ੍ਹਾ ਈਜ਼ੀ ਹੋ ਜਾਂਦਾ, ਅਸੀਂ ਇਮੀਡੀਏਟਲੀ ਆ ਜਾਂਦੇ। ਨਹੀਂ ਤਾਂ ਮਹੀਨੇ 'ਚ ਇੱਕ ਵਾਰੀ ਜਾਈਦਾ ਸੀ ਜਾਂ ਦੋ ਵਾਰੀ ਜਾਈਦਾ ਸੀ, ਕਦੇ ਕਿਤੇ ਡਲ ਜਾਓ ਕਦੇ। ਬਟ ਹੁਣ ਇੱਕ ਪੈਟ ਟਿਕਾਣਾ ਬਣ ਗਿਆ, ਘੱਟੋ ਘੱਟ ਸਰਦੀਆਂ ਸਰਦੀਆਂ ਜਿਹੜਾ ਡੇ ਹੈਗਾ ਸੰਡੇ ਦਾ ਸੰਡੇ ਇੱਥੇ ਜਿਹੜਾ ਸ਼ੁਰੂ ਹੋ ਜਾਏਗਾ। ਮੈਮ ਥੈਂਕ ਯੂ। ਥੈਂਕ ਯੂ ਸੋ ਮਚ ਸਰ। ਜਿੱਦਾਂ ਕਿ ਆਪਾਂ ਵੇਖਿਆ ਕਿ ਇੱਥੇ ਕਸਟਮਰਸ ਦੇ ਜਿਹੜੇ ਰਿਵਿਊ ਨੇ ਉਹ ਬਹੁਤ ਜ਼ਿਆਦਾ ਵਧੀਆ ਨੇ, ਅਤੇ ਸਾਰਿਆਂ ਨੂੰ ਇੱਥੋਂ ਦਾ ਕੁਲਚਾ ਬਹੁਤ ਜ਼ਿਆਦਾ ਪਸੰਦ ਸੀ। ਅਤੇ ਜ਼ਿਆਦਾਤਰ ਜਿਹੜੇ ਕੋਮਨ ਰਿਵਿਊ ਸਾਨੂੰ ਵੇਖਣ ਨੂੰ ਮਿਲਿਆ, ਉਹ ਲੋਕ ਕਹਿੰਦੇ ਸੀ ਕਿ ਆਪਾਂ ਪਹਿਲਾਂ ਦੂਰ ਜਾਂਦੇ ਸੀ ਰਣਜੀਤ ਐਵਨਿਊ ਵਾਲੀ ਬ੍ਰਾਂਚ 'ਚ, ਪਰ ਹੁਣ ਜਦੋਂ ਦਾ ਲਾਗੇ ਖੁੱਲ੍ਹ ਗਿਆ ਅਤੇ ਇੱਥੇ ਲਾਗੇ ਇੰਜੋਏ ਕਰਦੇ ਨੇ, ਖੁੱਲ੍ਹੀ ਇੱਕ ਤਾਂ ਸਪੇਸ ਹੈ ਅਤੇ ਨਾਲ ਹੀ ਨਾਲ ਫੈਮਲੀ ਦੀ ਆਊਟਿੰਗ ਵੀ ਹੋ ਜਾਂਦੀਆਂ ਨੇ। ਅਤੇ ਜੇ ਲੋਕ ਪਸੰਦ ਨਹੀਂ ਕਰਦੇ ਬਾਹਰ ਆਉਣਾ, ਉਹਨਾਂ ਲਈ ਹੋਮ ਡਿਲੀਵਰੀ ਦੀ ਜਿਹੜੀ ਆਪਸ਼ਨ ਹੈ ਉਹ ਬਹੁਤ ਜ਼ਿਆਦਾ ਵਧੀਆ, ਫ੍ਰੀ ਹੋਮ ਡਿਲੀਵਰੀ ਦੀ ਜਿਹੜੀ ਆਪਸ਼ਨ ਹੈ ਬਹੁਤ ਜ਼ਿਆਦਾ ਵਧੀਆ ਹੈ। ਮਿਨੀਮਮ ਆਰਡਰ 6 ਪੀਸਿਸ 'ਤੇ ਫੂਡ ਮਾਈਲਸ ਦੇ ਵਿੱਚ ਜ਼ਰੂਰ ਵਿਜ਼ਿਟ ਕਰੋ ਕੁਲਚਾ ਕਿੰਗ 'ਤੇ। ਹੁਣ ਆਪਾਂ ਇੱਥੇ ਕੁਝ ਹੋਰ ਲੋਕਾਂ ਨਾਲ ਗੱਲ ਕਰਦੇ ਹਾਂ। ਹਾਂਜੀ ਸਰ, ਤੁਹਾਡਾ ਕੀ ਨਾਮ ਹੈ? ਮੇਰਾ ਨਾਮ ਜਸਕਰਨ ਸਿੰਘ ਹੈ ਜੀ। ਕਿੱਦਾਂ ਦਾ ਲੱਗਾ ਇੱਥੋਂ ਦਾ ਕੁਲਚਾ? ਵਧੀਆ। ਕਿਹੜਾ ਕੁਲਚਾ ਆਰਡਰ ਕੀਤਾ ਤੁਸੀਂ? ਮੈਂ ਕੀਤਾ ਸੀ ਜੀ ਆਟੇ ਵਾਲਾ ਮਿਕਸ, 4 ਮਿਕਸ ਹੈਗਾ ਸੀਗਾ, ਅਤੇ ਮੇਰੀ ਵਾਈਫ ਨੇ ਕੀਤਾ ਸੀ ਆਟੇ ਵਾਲਾ ਆਲੂ ਦਾ, ਸ਼ੀ ਆਲਸੋ ਲਾਈਕਡ ਇਟ। ਵਧੀਆ, ਅਤੇ ਸਮਥਿੰਗ ਨਿਊ ਆਟੇ ਵਾਲਾ ਜਨਰਲੀ ਇੱਥੇ ਅੰਮ੍ਰਿਤਸਰ 'ਚ ਘੱਟ ਨੇ। ਅਤੇ ਜੇ ਮੈਂ ਲੋਕਾਂ ਦੇ ਪਰਸੈਪਸ਼ਨ ਦੀ ਗੱਲ ਕਰਾਂ ਤਾਂ ਉਹਨਾਂ ਨੂੰ ਲੱਗਦਾ ਕਿ ਜਿਹੜਾ ਆਟੇ ਵਾਲਾ ਕੁਲਚਾ ਉਹ ਮੈਦੇ ਵਰਗਾ ਕ੍ਰਿਸਪੀ ਹੁੰਦਾ, ਮਤਲਬ ਆਲੂ ਵਾਲੀ ਰੋਟੀ ਲੱਗਦੀ ਹੈ ਜੇ ਆਲੂ ਵਾਲਾ ਆਰਡਰ ਕਰੀਏ, ਜਾਂ ਮਤਲਬ ਰੋਟੀ ਟਾਈਪਸ ਨਹੀਂ ਆ, ਪ੍ਰੋਪਰ ਕੁਲਚੇ ਵਾਲਾ ਟੇਸਟ ਆਇਆ ਤੁਹਾਨੂੰ ਇੱਥੇ? ਹਾਂਜੀ, ਕੁਲਚੇ ਵਾਲਾ ਟੇਸਟ ਆਇਆ ਪ੍ਰੋਪਰ। ਕਿੰਨੀ ਰੇਟਿੰਗ ਦੇਣਾ ਚਾਹੋਗੇ ਆਊਟ ਆਫ 5? ਮੈਂ ਮਿਕਸ ਨੂੰ ਤਾਂ 4 ਦਊਂਗਾ, ਅਤੇ
ਆਲੂ ਵਾਲੇ ਨੂੰ 5 ਦਊਗਾ ਮੈਂ ਐਕਚੁਅਲੀ ਉਹ ਵੀ ਟਰਾਈ ਕੀਤਾ ਤੁਸੀਂ ਸ਼ੇਅਰ ਕੀਤਾ ਹੁਣ ਮੈਂ ਇੱਥੇ ਮੈਮ ਦਾ ਵੀ ਰਿਵਿਊ ਲੈਣਾ ਚਾਹਾਂਗੀ ਅਤੇ ਉਹਨਾਂ ਨੂੰ ਵੀ ਪੁੱਛਣਾ ਚਾਹਾਂਗੀ ਕਿ ਉਹਨਾਂ ਨੂੰ ਇੱਥੋਂ ਦਾ ਕੁਲਚਾ ਕਿੱਦਾਂ ਦਾ ਲੱਗਾ ਜਿੱਦਾਂ ਕਿ ਆਪਾਂ ਬਾਕੀ ਲੋਕਾਂ ਦਾ ਰਿਵਿਊ ਲਿੱਤਾ ਉਹਨਾਂ ਨੂੰ ਤਾਂ ਕਾਫੀ ਜ਼ਿਆਦਾ ਪਸੰਦ ਆਇਆ ਕੁਲਚਾ ਅਤੇ ਸਪੈਸ਼ਲੀ ਜੇ ਮੈਂ ਆਟੇ ਵਾਲੇ ਕੁਲਚੇ ਦੀ ਗੱਲ ਕਰਾਂ ਤਾਂ ਆਟੇ ਵਾਲਾ ਕੁਲਚਾ ਕਾਫੀ ਲੋਕਾਂ ਨੂੰ ਪਸੰਦ ਆਇਆ ਅਤੇ ਕਾਫੀ ਲੋਕ ਆਰਡਰ ਵੀ ਕਰ ਰਹੇ ਨੇ ਜਿੱਦਾਂ ਕਿ ਜਿੰਨੇ ਕਿ ਆਪਾਂ ਇੱਥੇ ਕਸਟਮਰਸ ਵੇਖੇ ਜ਼ਿਆਦਾਤਰ ਲੋਕਾਂ ਨੂੰ ਆਟੇ ਵਾਲਾ ਕੁਲਚਾ ਬਹੁਤ ਪਸੰਦ ਆਇਆ ਹਾਂਜੀ ਮੈਮ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਨਵਪ੍ਰੀਤ ਕੌਰ ਹੈ ਕਿੱਦਾਂ ਦਾ ਲੱਗਾ ਕੁਲਚਾ ਬਹੁਤ ਵਧੀਆ ਲੱਗਾ ਐਜ਼ ਪਰ ਦਾ ਡਾਇਟ ਕੌਨਸ਼ੀਅਸ ਦੇ ਹਿਸਾਬ ਨਾਲ ਦੇਖੀਏ ਕਿ ਲੋਕ ਅੱਜ ਕੱਲ੍ਹ ਬਹੁਤ ਜ਼ਿਆਦਾ ਡਾਇਟ ਕੌਨਸ਼ੀਅਸ ਹੋ ਰਹੇ ਆ ਅਤੇ ਉਹਦੇ ਨਾਲ ਨਾ ਆਲੂ ਵਾਲਾ ਕੁਲਚਾ ਜਿਹੜਾ ਇੱਥੋਂ ਦਾ ਆਟੇ ਵਾਲਾ ਬੈਸਟ ਆ ਮਤਲਬ ਨਾਲ ਨਾਲ ਆਪਾਂ ਆਪਣੀ ਡਾਇਟ ਦਾ ਵੀ ਧਿਆਨ ਰੱਖ ਸਕਦੇ ਅਤੇ ਨਾਲ ਨਾਲ ਕੁਲਚੇ ਦਾ ਸਵਾਦ ਜਿਹੜਾ ਉਹ ਵੀ ਲੈ ਸਕਦੇ ਆਪਣੇ ਟੇਸਟ ਬਡਸ ਆ ਉਹਨਾਂ ਨੂੰ ਵੀ ਸੈਟਿਸਫਾਈ ਕਰ ਸਕਦੇ ਆ ਕਿੰਨੇ ਰੇਟਿੰਗ ਦੇਣਾ ਚਾਹੋਗੇ ਤੁਸੀਂ ਆਊਟ ਆਫ 5 ਮੈਂ ਆਊਟ ਆਫ 5 to 5 ਦੇਵਾਂਗੀ ਬਹੁਤ ਜ਼ਿਆਦਾ ਪਸੰਦ ਆਇਆ ਕੁਲਚਾ ਅੱਜ ਕੱਲ੍ਹ ਵੈਸੇ ਵੀ ਲੇਡੀਜ਼ ਜਿਹੜੀਆਂ ਨੇ ਕਾਫੀ ਹੈਲਥ ਕੌਨਸ਼ੀਅਸ ਹੁੰਦੀਆਂ ਨੇ ਅਤੇ ਉਹਨਾਂ ਨੂੰ ਹੁੰਦਾ ਹੈ ਕਿ ਆਪਾਂ ਆਟੇ ਵਾਲਾ ਕੁਲਚਾ ਪ੍ਰੈਫਰ ਕਰੀਏ ਵਧੀਆ ਲੱਗਾ ਤਾਂ ਹਾਂਜੀ ਹਾਂਜੀ ਬਹੁਤ ਵਧੀਆ ਲੱਗਾ ਹੁਣ ਸਾਡੇ ਨਾਲ ਇੱਥੇ ਕੁਛ ਹੋਰ ਲੋਕ ਜੁੜੇ ਨੇ ਜਿਨ੍ਹਾਂ ਨੇ ਹੁਣੇ ਹੁਣੇ ਕੁਲਚਾ ਆਰਡਰ ਕੀਤਾ ਹੈ ਹਾਂਜੀ ਸਰ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਸੁਖਵੰਤ ਸਿੰਘ ਹੈ ਕਿੱਦਾਂ ਦਾ ਲੱਗਾ ਇੱਥੋਂ ਦਾ ਕੁਲਚਾ ਵਧੀਆ ਮੈਂ ਪਹਿਲਾਂ ਵੀ ਆਉਂਦਾ ਖਾਣ ਕਾਫੀ ਵਾਰ ਅਤੇ ਮੈਨੂੰ ਕਾਫੀ ਪਸੰਦ ਹੈ ਮਕਸਰ ਵੀਕਐਂਡ ਤੋਂ ਆਉਂਦਾ ਖਾਣ ਵਾਸਤੇ ਇੱਥੇ ਜੇ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ ਤਾਂ ਅੰਮ੍ਰਿਤਸਰ 'ਚ ਬਹੁਤ ਜ਼ਿਆਦਾ ਆਪਸ਼ਨਸ ਨੇ ਕੁਲਚੇ ਦੀ ਜੇ ਮੈਂ ਗੱਲ ਕਰਾਂ ਤਾਂ ਅੰਮ੍ਰਿਤਸਰੀ ਕੁਲਚਾ ਵੈਸੇ ਬਹੁਤ ਜ਼ਿਆਦਾ ਫੇਮਸ ਮੰਨਿਆ ਜਾਂਦਾ ਇੱਥੋਂ ਦਾ ਸਭ ਤੋਂ ਜ਼ਿਆਦਾ ਵਧੀਆ ਕੀ ਲੱਗਾ ਇੱਥੋਂ ਜਿਹੜੀ ਮੈਂ ਸਟਫਿੰਗ ਬਾਰੇ ਕੀਤੀ ਹੁੰਦੀ ਆ ਉਹ ਕਾਫੀ ਵਧੀਆ ਲੱਗਦੀ ਮੈਨੂੰ ਖਾਸ ਕਰਨ ਵਾਲੇ ਆਟੇ 'ਚ ਅਵੇਲੇਬਲ ਹੈ ਬਾਕੀ ਤਾਂ ਮੋਸਟਲੀ ਮੈਦਾ ਮਿਲਦਾ ਆਪਾਂ ਨੂੰ ਇੱਥੇ ਆਟੇ 'ਚ ਅਵੇਲੇਬਲ ਇਸ ਕਰਕੇ ਥੋੜ੍ਹੇ ਜ਼ਿਆਦਾ ਪ੍ਰੈਫਰ ਕਰਦੇ ਹਾਂ ਹੈਲਥ ਕੌਨਸ਼ੀਅਸ ਹਿਸਾਬ ਨਾਲ ਵੀ ਦੇਖਿਆ ਜਾਏ ਤਾਂ ਬਿਲਕੁਲ ਅੱਜ ਕੱਲ੍ਹ ਤਾਂ ਵੈਸੇ ਵੀ ਜਿਹੜੇ ਲੋਕ ਨੇ ਕਾਫੀ ਜ਼ਿਆਦਾ ਹੈਲਥ ਕੌਨਸ਼ੀਅਸ ਹੋ ਗਏ ਨੇ ਅਤੇ ਆਟੇ ਵਾਲਾ ਕੁਲਚਾ ਜ਼ਿਆਦਾ ਪ੍ਰੈਫਰ ਕਰਦੇ ਨੇ ਟੇਸਟ ਬਡਸ ਵੀ ਸੈਟਿਸਫਾਈ ਹੋ ਜਾਂਦੀਆਂ ਨਾਲ ਨਾਲ ਜਿਹੜਾ ਸਵਾਦ ਹੈ ਹੈਲਥ ਹੈ ਉਹ ਵੀ ਠੀਕ ਰਹਿੰਦੀ ਹੈ ਕਿੰਨੇ ਸਟਾਰਸ ਦੇਣਾ ਚਾਹੋਗੇ ਆਊਟ ਆਫ 5 ਹਾਂ 5 to 5 ਦੇਵਾਂਗੇ ਆਪਾਂ ਕੋਈ ਘੱਟ ਨਹੀਂ ਹੈਗਾ ਥੈਂਕ ਯੂ ਸੋ ਮਚ ਸਰ ਹੁਣ ਇੱਥੇ ਮੈਂ ਇੱਕ ਛੋਟੇ ਜਿਹੇ ਬੇਬੀ ਨਾਲ ਵੀ ਗੱਲ ਕਰਨਾ ਚਾਹਾਂਗੀ ਹਾਂਜੀ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਅਜ਼ਾਦਵੀਰ ਸਿੰਘ ਹੈ ਕਿੱਦਾਂ ਦਾ ਲੱਗਾ ਇੱਥੋਂ ਦਾ ਕੁਲਚਾ ਬਹੁਤ ਵਧੀਆ ਹੈ ਟੇਸਟ ਕਿੱਦਾਂ ਦਾ ਲੱਗਾ ਬਹੁਤ ਟੇਸਟੀ ਕਿੰਨੀ ਰੇਟਿੰਗ ਦੇਣਾ ਚਾਹੋਗੇ ਆਊਟ ਆਫ 5 5 ਮਤਲਬ ਬਹੁਤ ਵਧੀਆ ਲੱਗਦਾ ਤੁਹਾਨੂੰ ਕੁਲਚਾ ਕਿੰਨੀ ਵਾਰੀ ਆ ਚੁੱਕੇ ਇੱਥੇ 3-4 ਵਾਰੀ ਆ ਚੁੱਕੇ ਹਾਂ ਅੱਗੇ ਵੀ ਆਓਗੇ ਹਾਂਜੀ ਚਲੋ ਠੀਕ ਹੈ ਹੁਣ ਇੱਥੇ ਕੁਛ ਹੋਰ ਲੋਕ ਵੀ ਜੁੜੇ ਨੇ ਹਾਂਜੀ ਸਰ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਬੰਟੀ ਹੈ ਜੀ ਕਿੱਦਾਂ ਦਾ ਲੱਗਦਾ ਇੱਥੋਂ ਦਾ ਕੁਲਚਾ ਬਹੁਤ ਹੀ ਵਧੀਆ ਜੀ ਬਹੁਤ ਹੀ ਸਵਾਦ ਤੁਸੀਂ ਪਹਿਲੀ ਵਾਰੀ ਆਏ ਹੋ ਇੱਥੇ ਮੈਂ ਫਸਟ ਟਾਈਮ ਆਇਆ ਜੀ ਬਹੁਤ ਹੀ ਵਧੀਆ ਲੱਗਿਆ ਬਹੁਤ ਮਤਲਬ ਫਸਟ ਟਾਈਮ ਕਿੱਦਾਂ ਦਾ ਫੀਲ ਹੋਇਆ ਇੱਥੇ ਆ ਕੇ ਫਸਟ ਟਾਈਮ ਦਾ ਜਿਹੜਾ ਰਿਵਿਊ ਹੁੰਦਾ ਕਹਿੰਦੇ ਆ ਫਸਟ ਇਮੇਜ ਇਜ਼ ਦ ਲਾਸਟ ਇਮੇਜ ਤੇ ਕਿੱਦਾਂ ਦਾ ਇੰਪ੍ਰੈਸ਼ਨ ਲੱਗਾ ਇੱਥੋਂ ਦਾ ਮੈਮ ਬਹੁਤ ਜਗ੍ਹਾ ਦੇ ਕੁਲਚੇ ਖਾਧੇ ਆ ਮਗਰ ਜੋ ਇੱਥੇ ਦਾ ਕੁਲਚਾ ਬਹੁਤ ਵਧੀਆ ਲੱਗਾ ਬਹੁਤ ਹੀ ਵਧੀਆ ਬਹੁਤ ਹੀ ਟੇਸਟੀ ਔਰ ਬਹੁਤ ਹੀ ਵਧੀਆ ਕੁਆਲਿਟੀ ਲੱਗੀ ਹੈ ਕਿਹੜਾ ਕੁਲਚਾ ਟਰਾਈ ਕੀਤਾ ਆਟੇ ਵਾਲਾ ਆਟੇ ਵਾਲਾ ਮਿਲ ਜੀ ਟੇਸਟ ਕਿੱਦਾਂ ਦਾ ਲੱਗਾ ਕਿਉਂਕਿ ਲੋਕਾਂ ਦੀ ਇਹ ਪਰਸੈਪਸ਼ਨ ਹੁੰਦੀ ਹੈ ਮਾਈਂਡਸੈਟ ਹੁੰਦਾ ਹੈ ਕਿ ਜਿਹੜਾ ਆਟੇ ਵਾਲਾ ਕੁਲਚਾ ਹੈ ਉਹ ਮੈਦੇ ਵਾਲੇ ਨਾਲੋਂ ਸਵਾਦ ਨਹੀਂ ਹੁੰਦਾ ਮਤਲਬ ਆਲੂ ਵਾਲੀ ਰੋਟੀ ਲੱਗਦੀ ਹੈ ਮਤਲਬ ਟੇਸਟ ਨਹੀਂ ਹੁੰਦਾ ਕ੍ਰਿਸਪ ਨਹੀਂ ਹੁੰਦਾ ਤਾਂ ਕਿੱਦਾਂ ਦਾ ਲੱਗਾ ਮੈਮ ਜੀ ਮੈਦੇ ਵਾਲੇ ਕੁਲਚੇ ਤਾਂ ਬਹੁਤ ਖਾਧੇ ਹੈ ਜੀ ਆਟੇ ਵਾਲਾ ਪਹਿਲੀ ਵਾਰ ਖਾਧਾ ਵਾ ਅਤੇ ਬਹੁਤ ਹੀ ਸਵਾਦ ਲੱਗਾ ਵਾ ਕਿੰਨੇ ਰੇਟਿੰਗ ਦੇਣਾ ਚਾਹੋਗੇ ਬਹੁਤ ਹੀ ਵੱਧ ਤੋਂ ਵੱਧ ਜੀ 5 ਅਤੇ ਕੁਛ ਹੋਰ ਲੋਕ ਸਾਡੇ ਨਾਲ ਜੁੜੇ ਨੇ ਹਾਂਜੀ ਸਰ ਤੁਹਾਡਾ ਕੀ ਨਾਮ ਹੈ ਮੈਮ ਪਵਨਦੀਪ ਸਿੰਘ ਕਿੱਦਾਂ ਦਾ ਲੱਗਾ ਇੱਥੋਂ ਦਾ ਕੁਲਚਾ ਤੁਸੀਂ ਫਸਟ ਟਾਈਮ ਵਿਜ਼ਿਟ ਕੀਤਾ ਹੈ ਨਹੀਂ ਨਹੀਂ ਪਹਿਲਾਂ ਵੀ ਕਾਫੀ ਵਾਰ ਕਰ ਚੁੱਕੇ ਹਾਂ ਇਹਨਾਂ ਦਾ ਕਾਫੀ ਸਪੈਸ਼ਲ ਕੁਲਚਾ ਵਾ ਟੇਸਟੀ ਆ ਦੂਸਰੀਆਂ ਸ਼ੋਪਸ ਨਾਲੋਂ ਸੋ ਦੈਟਸ ਵਾਈ ਆਪਾਂ ਇੱਥੇ ਵਾਰ ਵਾਰ ਵਿਜ਼ਿਟ ਕਰਦੇ ਹਾਂ ਜਦੋਂ ਵੀ ਕੁਲਚੇ ਦਾ ਮਨ ਕਰਦਾ ਤਾਂ ਇੱਥੇ ਹੀ ਆਉਂਦੇ ਜੇ ਮੈਂ ਯੂਥ ਦੀ ਗੱਲ ਕਰਾਂ ਤਾਂ ਉਹਨਾਂ ਕੋਲ ਤਾਂ ਬਹੁਤ ਜ਼ਿਆਦਾ ਆਪਸ਼ਨਸ ਹੁੰਦੀਆਂ ਨੇ ਮਤਲਬ ਕਾਫੀ ਜਗ੍ਹਾ ਘੁੰਮਦੇ ਫਿਰਦੇ ਰਹਿੰਦੇ ਨੇ ਉਹਨਾਂ ਨੂੰ ਹੁੰਦਾ ਕਿ ਕੁਝ ਡਿਫਰੈਂਟ ਟਰਾਈ ਕਰਨਾ ਰੈਸਟੋਰੈਂਟ ਡਿਫਰੈਂਟ ਡਿਫਰੈਂਟ ਵੱਡੇ ਵੀ ਹੁੰਦੇ ਆ ਅਕੋਰਡਿੰਗ ਟੂ ਟੇਸਟ ਚਲੋ ਆਪਾਂ ਨੂੰ ਵਧੀਆ ਲੱਗਦਾ ਆਪਾਂ ਤਾਂ ਵਿਜ਼ਿਟ ਕਰਦੇ ਨਹੀਂ ਬਿਲਕੁਲ ਸਹੀ ਗੱਲ ਮੈਂ ਇਹੀ ਪੁੱਛਦੀ ਪਈ ਹਾਂ ਤੁਹਾਨੂੰ ਕਿ ਮਤਲਬ ਬਹੁਤ ਜ਼ਿਆਦਾ ਆਪਸ਼ਨਸ ਹੁੰਦੀਆਂ ਇੱਥੇ ਹੀ ਸਭ ਤੋਂ ਜ਼ਿਆਦਾ ਵਧੀਆ ਕੀ ਲੱਗਾ ਮੈਂ ਇੱਥੇ ਆ ਕਿ ਮਤਲਬ ਟੇਸਟ ਵੀ ਹੈਗਾ ਵਾ ਇੱਕ ਕਰੰਚੀ ਆ ਇੱਕ ਸਿਟਿੰਗ ਪਲਾਨ ਵੀ ਚਲੋ ਆਊਟਡੋਰ ਆ ਤਾਂ ਵਧੀਆ ਲੱਗਦਾ ਥੋੜੀ ਆਊਟਿੰਗ ਹੋ ਜਾਂਦੀ ਆਊਟਿੰਗ ਹੋ ਜਾਂਦੀ ਹਾਂਜੀ ਸਰ ਤੁਹਾਡਾ ਕੀ ਨਾਮ ਹੈ ਮੈਂ ਗੁਰੀ ਨਾਮ ਹੈ ਕਿੱਦਾਂ ਦਾ ਲੱਗਦਾ ਇੱਥੋਂ ਦਾ ਕੁਲਚਾ ਮੈਮ ਬਹੁਤ ਵਧੀਆ ਕਰੰਚੀ ਮੈਨੂੰ ਜ਼ਿਆਦਾ ਵਧੀਆ ਲੱਗਦਾ ਕਿ ਉਹਨਾਂ ਦੇ ਪਿੱਛੇ ਜਿਹੜਾ ਕਰੰਚ ਜਿਹੜਾ ਡਿਫਰੈਂਟ ਟਾਈਪ ਦਾ ਹੁੰਦਾ ਮਤਲਬ ਜਿਹੜੀ ਕ੍ਰਿਸਪ ਆ ਜਾਂਦੀ ਹੈ ਉਹ ਕੁਲਫੇ ਨੂੰ ਕੁਲਚੇ ਨੂੰ ਜ਼ਿਆਦਾ ਸਵਾਦ ਬਣਾ ਦਿੰਦੀ ਹੈ ਓਪਨ 'ਚ ਬਹਿ ਕੇ ਖਾਣ ਦਾ ਤਾਂ ਉੱਤੋਂ ਕਰੰਚੀ ਪੀਜ਼ਾ ਗਿਆ ਤਾਂ ਕੁਲਚੇ ਦਾ ਜ਼ਿਆਦਾ ਠੀਕ ਲੱਗਦਾ ਮੈਨੂੰ ਕਿੰਨੇ ਸਟਾਰਸ ਦੇਣਾ ਚਾਹੋ 5 ਸਟਾਰ ਥੈਂਕ ਯੂ ਸੋ ਮਚ ਸਰ